ਕਿਉਂ ਐਡਾ ਫੋਨ ਬੜਿਆ ਹੱਥ ਚ 10 ਕਿੱਲੇ ਤੇਰੇ ਕੋਲੇ ਨਾਲੇ ਠੀਕ ਠਾਕ ਲੱਗਦਾ ਹੈ ਉਹ ਦਾ ਫੋਨ ਹੈ ਡੱਬਾ ਕੁੜੀ ਆ ਵੈਦਾ ਨਾ ਚੱਲਦਾ ਨਾ ਕਰਦਾ ਹੈਂਗ ਹੋਈ ਜਾਂਦਾ 30 ਕਿੱਲੇ ਦਾ ਫਿਰ ਲਿਆਉਂਦੇ ਆਈਫੋਨ ਐਕਸ ਆ ਠਾੜਨਾ ਚਲਾਉਂਦੇ ਅੱਛਾ ਬੜਾ ਹੀ ਦੁਖੀ ਲੱਗਦਾ ਬਾਈ ਤੰਗ ਕਰ ਰੱਖਿਆ ਯਾਰ ਚੱਲ ਚੰਗਾ ਯਾਰ ਮੈਂ ਚੱਲਦਾ ਸ਼ਾਮ ਨੂੰ ਆ ਜਾਗਾ ਮੋਟਰ ਤੇ ਆ ਜਾਗਾ ਆ ਜਾਗਾ ਹੋਰ ਬਾਈ ਕੁਲਵੀਰ ਕੀ ਹਾਲ ਆ ਵਧੀਆ ਵੀਰੇ ਤੂੰ ਦੱਸ ਠੀਕ ਆ ਯਾਰ ਲੈ ਲੈ ਫਿਰ ਨਵਾਂ ਮੋਟਰਸਾਈਕਲ ਕਾਹਦਾ ਮੋਟਰਸਾਈਕਲ ਯਾਰ ਆਪਣੇ ਕੋਲ ਤਾਂ ਯਾਰ 25-30 ਕਿੱਲੇ ਹੈ ਜੇ ਕਿਤੇ 50-60 ਕਿੱਲੇ ਹੁੰਦੇ ਨਾ ਸਾਲਾ ਹਾਰ ਨਹੀਂ ਲੈਣਾ ਸੀਗਾ ਲੱਗਦਾ ਬਾਹਲਾ ਦੁਖੀ ਹੈ ਬਾਈ ਹੋਰ ਯਾਰ ਚੱਲ ਚੰਗਾ ਬਾਈ ਮੈਂ ਬਾਜ਼ਾਰ ਚੱਲਿਆ ਸੀ ਚੰਗਾ ਬਾਈ ਚੱਲਦਾ ਸਾਰੀ ਦੁਨੀਆ ਦੁਖੀ ਹੈ ਕੋਈ ਨਹੀਂ ਸੀਗੀ ਕੋਈ ਕਹਿੰਦਾ ਮੇਰੇ ਕੋਲ 10 ਕਿੱਲੇ ਹੋਣ ਕੋਈ ਜਿਹਦੇ ਕੋਲ 10 ਹੈ ਉਹ 20 ਕਹਿੰਦਾ 20 ਵਾਲਾ 40 ਕਹਿੰਦਾ ਸਾਰੇ ਦੁਖੀ ਆ ਜਿਹੜੇ ਹੋਰ ਦੱਸ ਕੀ ਹਾਲ ਹੈ ਜੀ ਕਿਰਪਾ ਪਰਮਾਤਮਾ ਜੀ ਦੋ ਟਾਈਮ ਦੀ ਰੋਟੀ ਖਾਂਦੇ ਹਾਂ ਨਾਲ 300 ਰੁਪਇਆ ਦਿਹਾੜੀ ਬਣ ਜਾਂਦੀ ਆ ਹੋਰ ਤੂੰ ਸੁਣਾ ਕਾਵਾ ਬਾਈ ਤੂੰ ਪਹਿਲਾ ਬੰਦਾ ਮਿਲਿਆ ਮੈਨੂੰ ਜਿਹੜਾ ਆਪਦੀ ਇਸ ਜ਼ਿੰਦਗੀ ਤੋਂ ਖੁਸ਼ ਹੈ ਬਾਕੀ ਮੈਂ ਜਿਹੜਾ ਨੂੰ ਮਿਲਿਆ ਸਾਰੇ ਰੋਈ ਜਾਂਦੇ ਆ ਨਾਲੇ ਜ਼ਮੀਨਾਂ ਦੇ ਮਾਲਕ ਹੈ ਦੇਖ ਕੁਲਵੀਰ ਵੀਰ ਇਹ ਗਲਤ ਸਾ ਤੈਨੂੰ ਪੈਸਾ ਕਿਸੇ ਨੇ ਇੱਕ 'ਤੇ ਧਰ ਕੇ ਨਹੀਂ ਲੈ ਜਾਣਾ ਬਾਈ ਆਪਾਂ ਨੂੰ ਪਰਮਾਤਮਾ ਸ਼ੁਕਰ ਕਰਨਾ ਚਾਹੀਦਾ ਜੇ ਰੱਬ ਇੰਨਾ ਵੀ ਨਹੀਂ ਦਿੰਦਾ ਫਿਰ ਆਪਾਂ ਕੀ ਕਰ ਲੈਂਦੇ ਬਾਈ ਚੱਲਦਾ ਮੈਂ ਹੋਰ ਜਿੰਨਾ ਰੱਬ ਦਿੱਤਾ ਏ ਜੇ ਇੰਨਾ ਵੀ ਨਾ ਦਿੰਦਾ ਫਿਰ ਕੀ ਕਰਦੇ